ਜੀ ਸਾਰਾ ਦਿਨ ਲੱਗਾ ਰਹਿੰਦਾ ਭੰਗ ਕਰਕੇ ਉਹ ਮੁੰਡੇ ਖਿੱਚੀ ਜਾਣ ਸੂਟਾ ਸ਼ੀਸ਼ੇ ਬੰਦ ਕਰਕੇ ਉਹ ਸ਼ੀਸ਼ੇ ਬੰਦ ਕਰਕੇ ਚੀਰਾ ਪਿੱਛੋਂ ਮੇਲਾ ਯਾਰਾ ਬੇਲੀਆਂ ਨੇ ਲਾਇਆ ਸਿਰੇ ਦੀ ਇੰਡੀਕਾ ਸੋਹੀ ਐਬੀ ਤੋਂ ਲਿਆਇਆ ਗਾਣੇ ਅੱਗੇ ਖੜ ਕੇ ਮੈਂ ਬਲੰਟ ਬਣਾਇਆ ਸ਼ੀਸ਼ੇ ਗੱਡੀ ਦੇ ਚੜਾ ਕੇ ਸੂਟਾ ਖਿੱਚ ਕੇ ਮੈਂ ਲਾਇਆ ਦਿਨ ਦੇ ਉਜਾਲਿਆਂ 'ਚ ਹਨੇਰਾ ਹੋ ਗਿਆ ਜਿੱਦਾਂ ਮੰਗਣ ਗਿਰਾ ਤੇ ਮੇਰਾ ਡੇਰਾ ਹੋ ਗਿਆ ਦੁੱਖ ਤੋੜ ਦਿੱਤੇ ਉਹਨੇ ਸਾਰੇ ਪਹਿਲੇ ਹੱਲੇ ਏਦਾਂ ਲੱਗੀ ਜਾਵੇ ਗੱਡੀ ਅੰਬਰਾਂ ਤੇ ਚੱਲੇ ਪੂਰੀ ਸੂਰਜ ਦੇ ਵਾਂਗੂ ਹੋਈ ਅੱਖ ਲਾ ਲਿਆ ਹਰ ਦਿਨ ਏਦਾਂ ਚੜੇ ਜਿੱਦਾਂ ਨਵਾਂ ਸਾਲਿਆ ਮੇਰੀ ਫਿਕਰ ਮੁੱਕੀ ਤਾਂ ਮੈਂ ਵੀ ਕਿਲ ਜੜਤਾ ਬੈਠੇ ਬੈਠੇ ਹੁਣੇ ਨਵਾਂ ਗੀਤ ਕਰਤਾ ਚੁੰਡੀ ਠੇਕਿਆਂ ਤੋਂ ਮਿਲੇ ਰੱਖੀਏ ਨਾ ਪਰਦੇ ਇਹਨਾਂ ਗੱਲਾਂ ਕਰਕੇ ਹੀ ਪਰੇਸ਼ਾਨ ਕਰਦੇ ਅਸੀਂ ਬੇਵਜ੍ਹਾ ਕਿਸੇ ਨੂੰ ਨਹੀਂ ਤੰਗ ਕਰਦੇ ਪਰ ਮਰਜ਼ੀ ਦਾ ਜਿਉਣੇ ਤੋਂ ਨਹੀਂ ਸੰਗ ਕਰਦੇ ਜੀ ਸਾਰਾ ਦਿਨ ਲੱਗਾ ਰਹਿੰਦਾ ਭੰਗ ਕਰਕੇ ਉਹ ਮੁੰਡੇ ਖਿੱਚੀ ਜਾਣ ਸੂਟਾ ਸ਼ੀਸ਼ੇ ਬੰਦ ਕਰਕੇ ਉਹ ਸ਼ੀਸ਼ੇ ਬੰਦ ਕਰਕੇ ਧੂਆਂ ਧਾਰ ਹੋਈ ਗੱਡੀ ਸ਼ੀਸ਼ੇ ਚਾਰੇ ਬੰਦ ਭੰਗ ਪੀਸੀ ਤੋਂ ਆਈ ਮੇਰੀ ਰੁਕਦੀ ਨਹੀਂ ਖੰਗ ਚੱਲਦੇ ਰੋਟੇਸ਼ਨ ਚ ਦੋ ਬੈਕਫੁੱਟ ਜਦੋਂ ਚੜਦੀ ਆ ਲੋਰ ਮੁੰਡਾ ਫੀਲ ਕਰੇ ਗੁੱਡ ਬਾਬਾ ਟੈਥ ਵਿੱਚ ਪਾਈ ਜਿਹਨੇ ਸੁਰਤ ਕਮਾਈ ਸੈੱਟ ਇੰਨਾ ਮੈਂ ਹੋਇਆ ਚੀਜ਼ ਲੱਭੇ ਨਾ ਥਿਆਈ ਕੈਮ ਹੋ ਗਿਆ ਏ ਹੁਣ ਸਭ ਕੁਝ ਪੂਰਾ ਪੱਠਾ ਪਖਾਇਆ ਅੱਗ ਸਕਦੀ ਨਹੀਂ ਬੁੱਝ ਨਾਲ ਨਾਲ ਚੜੀ ਜਾਵੇ ਮੈਨੂੰ ਕੌੜੀਆਂ ਫਿਕਰਾਂ ਨੇ ਸਭ ਹੁਣ ਹੋ ਗਈਆਂ ਗਾਇਬ ਅੰਬਰਾਂ ਦੇ ਵਿੱਚ ਫਿਰਾਂ ਲਾਉਂਦਾ ਮੈਂ ਉਡਾਰੀਆਂ ਦਾਰੂ ਵਾਲੀ ਬੋਤਲ ਨਾ ਕਰੀ ਜਾਵਾਂ ਪਾਰੀਆਂ ਸਿੱਧਾ ਨਾ ਕੋਈ ਕੀਤਾ ਸਾਡੇ ਕੰਮ ਪੁੱਠਿਆ ਧੂਏ ਨਾਲ ਜਾਵਾਂ ਉੱਪਰ ਨੂੰ ਉੱਠਿਆ ਜੂੜੀਆਂ ਨੇ ਤਾਰਾਂ ਭੋਲੇ ਨਾਥ ਦੇ ਨਾਲ ਮੈਂ ਫੇਰ ਗੱਲ ਕਰੂੰ ਪਹਿਲਾਂ ਭੰਗ ਨੂੰ ਤੂੰ ਬਾਹ ਜੀ ਸਾਰਾ ਦਿਨ ਲੱਗਾ ਰਹਿੰਦਾ ਭੰਗ ਕਰਕੇ ਉਹ ਮੁੰਡੇ ਖਿੱਚੀ ਜਾਣ ਸੂਟਾ ਸ਼ੀਸ਼ੇ ਬੰਦ ਕਰਕੇ ਉਹ ਸ਼ੀਸ਼ੇ ਬੰਦ ਕਰਕੇ